हेलो हाँ जी दोस्तों, की हाल चाल है? ठीक ठाक वधिया। अज अपने लवे एक बुलट मोटरसाइकिल होर आया तो 2016 मॉडल। ये चक्कर की है, यदा हैड का स्टड टुट गया। हैड का स्टड तो आप सलांसर खोल के स्टड में कढ़ लाँगे। ये पता की गल, आप हैड भी खोलांगे, हाईड्रोलिक भी बदलांगे, पिस्टन भी पावांगे। ये मगलैल घटाउंदी है गड्डी। तो काम करते हैं आप शुरू तो सूँ आवाज़ भी दिखाने, आवाज़ किमें आ रही है हैड चों। ठीक है जी, करते हैं स्टार्ट आप। पटाके भी मार रहा, किन्नी फायरिंग कर रहा है। तो खोलते हैं आप तो मिलते हैं जी अगे। आ स्टड टुट गया, इधरला उधरला स्टड ठीक थी, ताइयों फायरिंग से ये रावण भी खराब है। मगलैल है किन्ना खा रहा सी। ये प्लग मचान लगी, इन्ना मगलैल घटाना सी। क्रैंक की प्ले देखते हैं, क्रैंक सही है, क्रैंक कोई नहीं। हाईड्रोलिक बदला गया थल्लों ये आवाज़ करते हैं। इधर अंदरले पासे उधर भी आ लिया। और ये ना एल की नट होंगे। मैं मोबाइल की लाइट चलाना तो उत्थे एल की नट होगा।
ਆ ਤੀਗਾ ਆ ਐਲਗੀ ਨਟ ਖੋਲ ਕੇ ਆਪਾਂ ਨੇ ਹਾਈਡ੍ਰੋਲਿਕ ਤਾਂ ਖਿੱਚ ਲੈਣੇ ਨੇ ਤੇ ਨਵੇਂ ਪਾਵਾਂਗੇ। ठीक है जी, ठीक है। इतों क्लच बन दे आए यही गेम जो हम क्लच बनने इधरों आए किक दबांगे कि मतलब कि जो आह नहीं होगा। ठीक है, इधर किक दिखा यार, ठीक है। यह क्लच खोलिया होगा तो वो क्रैंक कहाँ कहाँ नहीं जाने यार। ਹੁਣ ਆਪਾਂ ਨਾਲੇ ਸਲੀਵ ਦਾ ਕੰਮ ਕਰਾ ਕੇ ਲਿਆਵਾਂਗੇ ਤੇ ਨਾਲੇ ਹੈੱਡ ਦਾ ਤੇ ਬਾਲ ਪੱਟਦੇ ਆ ਤੇ ਨਾਲੇ ਹਾਈਡ੍ਰੋਲਿਕ ਨਵੇਂ ਪਾਵਾਂਗੇ ਤੇ ਫਿਰ ਇਹ ਮੋਬਾਈਲ ਫੋਨ ਹਟੂ ਤੇ ਖਰਾਬ ਦਾ ਕੰਮ ਕਰਵਾ ਕੇ ਆਪਾਂ ਫਿਰ ਮਿਲਦੇ ਹਾਂ। हाँ जी दोस्तों, जो आपने ना ये हाईड्रोलिक बदल लेने इधरले तो इधरले, पहले तो कपड़ा ला लेना। कपड़ा ला के आपने ना आह खोलना होंगे तो ये उत्थे एलगी नट लग्या होंगे नीचे, ये खुल्लू कादे नाल ते ये तुहानूं दसदे आ इहदे नाल एलगी का टोटा छोटा है वड्ड के ना ये आए पा के बिच चली जाता जरक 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 जरक। ठीक है जी। तो हैड स्लीव का अपना काम हो के आ गया तो बाल अपने आ पे ने नवे बाल गैस कटा गाइडां पुरानियां पईयां नहींगियां ते गाइडां दा पचक्की दे ने नवीं लवातियां, रिंग भी आ पए ने पाउणेआंगे ते बाल आपां कंपनी दे ते बच्चा उधर धोण लग रहा है। पिस्टन तुहानूं बोर भी दिखाउने आ, देखो ठीक है जी। पुराना पिस्टन इहदा आऊ पिया स्लीव बोर हो के आ गई तो बालों दी सीलां नवीं लग गई तो आ गाइडां भी नवीं लवातियां तो ये सीलां आपां दोने नवीं पावांगे। पिस्टन बोर हो गया, सही चलूगा। लै भी इनू भी धो ली, ये वो ना बूरा जिहा लग्या होऊगा। गाइडां पुरानियां उधर सड़ दे तो तुहानूं अगे फिर फिट कर दे। तो हाईड्रोलिक किवें पाउणे ने वो भी तुहानूं दसदे भी किवें पैणगे। हाईड्रोलिक एलगी वाला नट आपां ने खोल लेना। बाले मेरे वीर तो इंजन थले लाउंदे हुंदे ने, इंजन लाउण की लोड़ नहीं हुंदी। ये उत्थों कढ लो, ये हाईड्रोलिक ने तां आ जाणगे, इधरला भी तां जू इधरला भी। ठीक है, नवे हाईड्रोलिक पावांगे, इंजन खोलण की कोई लोड़ नहीं पैंदी। तो अगे तुहानूं मिलदे आ हाईड्रोलिक पाउंदे भी दिखावांगे ते रिंग पिस्टन पैंदे भी ते स्टार्ट करते भी। तो आवाज़ बूज मगलैल खा रही थी गड्डी, ये मगलैल खाण करके अपना खोलना पिया। क्रैंक दी सही थी, कपड़ा तां लगाउणा कही गेल अपना बिच ना डिग पे। आ बुलट एलगी बुलट बिच ना डिग पे ते क्रैंक दी बिल्कुल सही है। अगे कदे वीडियो तुहानूं दिखावांगे, क्लच प्लेट की भी दिखावांगे ते क्रैंक की भी दिखावांगे। उधर हाँ जी दोस्तों, नाले तो आप हाईड्रोलिक लेके आएंगे। हाँ हाईड्रोलिक जो टक टक की आवाज़ करते होंगे ने ते दो ते रॉयल एनफील्ड दे ते तुहानूं दसदे आ ते इहदा रेट भी दिखाउने किन्ने रेट दा ये। 815 रुपए। एक बाल सीला रह गई अपनिया, बाल सीला लैके आए। एक आपां ने आ प्लास बना के लिया तो लॉक पत्तियां वेल्ड करके लिया ने काहदे खातर, जिहड़ी आपां उरों फड़ के पिन खिच्चनी हुंदी है बाइक नूं। पिन कित्थे अपनी आ पई है तो इस लोट आ पिन निकालने खातर चैन दे ने लॉक पत्तियां ने चैन दे ये ऐ फड़ के कैच करके बाहर नूं। तो हुण मेरे हत्थ च एक च मोबाइल है, एक च हुण प्लास है। हुण मैं तुहानूं किवें दस्सां तो वैसे मैं समझाउणा भी किवें फड़ के
ਇਸ ਲੋਟ, ठीक है जी। ਵਿੱਚੋਂ ਆਪਾਂ ਨੇ ਕੱਪੜਾ ਲਗਾ ਲੈਣਾ ਵੀ ਵਿੱਚ ਨਾ ਡਿੱਗ ਜੇ। ਕੱਪੜਾ ਲਗਾਇਆ ਹੋਇਆ ਮੇਰਾ ਆ ਨਿਕਾਲਤਾ, ਠੀਕ ਹੈ ਜੀ। ਤੇ ਹੁਣ ਹਾਈਡ੍ਰੋਲਿਕ ਬਾਹਰ ਆਉਣਗੇ, ਹਾਈਡ੍ਰੋਲਿਕ ਦੱਸਦਾ ਤੁਹਾਨੂੰ ਕਿਵੇਂ ਬਾਹਰ ਆਉਣਗੇ। ਕੀਮਾਂ ਆਪਾਂ ਨੇ ਨਿਕਾਲਤੀਆਂ ਆ ਪਈਆਂ ਨੇ, ਕਲੱਚ ਟੱਪਾ ਆਪਾਂ ਨੇ ਖੋਲ੍ਹਿਆ ਪਿਆ ਤੇ ਆ ਮੈਗਨੇਟ ਵਗੈਰਾ ਪੱਟਿਆ ਪਿਆ। ਹਾਈਡ੍ਰੋਲਿਕ ਕੱਢਣੇ ਨੇ ਆਪਾਂ ਜਿਹੜੇ ਆਪਾਂ ਲੈ ਕੇ ਆਏ ਆ ਹੁਣੇ ਹੁਣ ਇਸ ਲੋਟ, ठीक है जी। ये भी गया ਤਾਂ ਤੇ ਦੂਸਰਾ ਆ ਲਓ ਹਾਈਡ੍ਰੋਲਿਕ ਬਾਹਰ ਟਕ ਟਕ ਦੀ ਆਵਾਜ਼ ਦਿੰਦੇ ਸੀਗੇ, ਬਾਹਰ ਆਉਣਗੇ। ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ। ਇੱਕ ਤਾਂ ਹਾਈਡ੍ਰੋਲਿਕ ਉਹ ਆ ਗਿਆ ਤੇ ਮੇਰਾ ਨੋਜ਼ ਪਲਾਸ ਕਿੱਧਰ ਗਿਆ, ਤੇ ਮੈਂ ਨੋਜ਼ ਪਲਾਸ ਲੈ ਲਾਂ। ਵੀਡੀਓ ਨਾਲ ਬਣੇ ਰਹੋ, ਤੁਹਾਡੇ ਸਮਝ ਦੀ ਗੱਲ ਹੈ ਇਹ ਤੇ ਸਿੱਖਣ ਵਾਲੀ ਵੀ ਗੱਲ ਹੈ ਇਹਦੇ ਵਿੱਚ। ਤੇ ਹਾਈਡ੍ਰੋਲਿਕ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਤੇ ਮੇਰੇ ਹੱਥ 'ਚ ਫੋਨ ਹੈ, ਦੁਬਾਰਾ ਮੈਂ ਵੀਡੀਓ ਕੱਟ ਕੇ ਲਾਉਂਗਾ। ਲਓ ਜੀ, ਹਾਂਜੀ ਦੋਸਤੋ, ਆਪਾਂ ਨੇ ਨਾ ਦੋ ਪਿੰਨਾਂ ਨਿਕਾਲ ਲੈਣੀਆਂ ਨੇ। ਇੱਕ ਤੁਹਾਨੂੰ ਪਹਿਲੇ ਦਿਖਾਈ ਦਿੱਤੀ ਇਹ, ਠੀਕ ਹੈ ਜੀ। ਤੇ ਇੱਕ ਹਾਈਡ੍ਰੋਲਿਕ ਆਪਾਂ ਨੇ ਕੱਢ ਲਿਆ, ਇਹ ਪਿਆ। ਇਹਦੀ ਪ੍ਰੋਬਲਮ ਕੀ ਹੈ, ਇਹ ਇੱਥੋਂ ਨਾ ਜਾਮ ਹੋ ਗਿਆ, ਆਹ ਜਾਮ ਹੋ ਗਿਆ। ਇਹ ਆਵਾਜ਼ ਟਕ ਟਕ ਦੀ ਲੱਗ ਗਿਆ ਕਰਨ। ਤੇ ਦੂਸਰਾ ਹਾਈਡ੍ਰੋਲਿਕ ਆਪਾਂ ਕੱਢਦੇ ਹਾਂ। ਇਹ ਹਾਈਡ੍ਰੋਲਿਕ ਨਾ ਪਤਲੀ ਜੀ ਚੀਚੀ ਨਾਲ ਨਿਕਲੇਗਾ ਇਸ ਲੋਟ। ਹਾਈਡ੍ਰੋਲਿਕ ਆਪਣਾ ਉਹ ਆ ਗਿਆ ਤੇ ਉਹਨੂੰ ਆਪਾਂ ਨਿਕਾਲਦੇ ਹਾਂ ਬਾਹਰੇ। ਤੇ ਦੱਸਦੇ ਆਪਾਂ ਤੁਹਾਨੂੰ ਅੱਗੇ। ਆ ਲਓ ਜੀ, ਪੁਰਾਣੇ ਹਾਈਡ੍ਰੋਲਿਕ ਆਤੀ ਗਏ ਜਿਹੜੇ ਆਵਾਜ਼ ਟਕ ਟਕ ਦੀ ਕਰਦੇ ਨੇ। ਇਹਨਾਂ ਦਾ ਫੰਡਾ ਹੁੰਦਾ ਇਹ, ਜਿਹੜੇ ਆਵਾਜ਼ ਕਰਦੇ ਨੇ ਟਕ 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 ਟਕ। ਤੇ ਇੱਕ ਆਵਾਜ਼ ਕਰਨ ਦਾ ਆਪਣਾ ਸਿਸਟਮ। ਹਾਂ, ਇਹਨੂੰ ਕੀ ਕਹਿੰਦੇ ਆ ਆਪਾਂ, ਡੀਕੰਪਰੈਸਰ। ਡੀਕੰਪਰੈਸਰ ਬਾਹਲੇ ਦਾ ਇਹਨੂੰ ਕੱਢ ਹੀ ਦਿੰਦੇ ਨੇ, ਲੱਗੀ ਨਟ ਖੋਲ ਦਿੰਦੇ ਨੇ। ਇਹਦਾ ਰੋਲ ਕੀ ਹੈ, ਉਰੇ ਜਾ ਕੇ ਕੰਮ ਕਰਦਾ ਇਹ ਆਦੇ ਇੱਥੋਂ। ਤੇ ਇੱਕ ਡੀਕੰਪਰੈਸਰ ਦਾ ਜਮਾਂ ਸਹੀ ਬਿਲਕੁਲ 815 ਰੁਪਏ ਰੇਟ ਹੈ। 815 ਰੁਪਏ। ਦੋਨੇ ਹਾਈਡ੍ਰੋਲਿਕ ਖੋਲ੍ਹਦੇ ਹਾਂ ਆਪਾਂ। बिल्कुल सही जंप है। एक मिनट, दूसरा हाइड्रोलिक भी खोलते हैं आप। एक हाइड्रोलिक मेरे हाथ च है, दूसरा सीगा। तो दोनों ने डब्बियां आ पईयां ने इधर साइड ते। ते आ एक हाइड्रोलिक की रावड़, दूसरे में पटदा। पुराने हाइड्रोलिक आस्ती, ठीक है जी। एक चक्कर की है, आवाज़ क्यों करता है, कातों करता है। आ देखो, यदा गोलियां बिल्कुल सही ने। ये भी जो स्प्रिंग होता है बिल्कुल सही है। ਜਿਹੜਾ ਇਹਦਾ ਉਹ ਹੈ, ਇਹ ਖਤਮ ਹੋ ਜਾਂਦਾ, ਵਿੱਚੋਂ ਕੱਟ ਜਾਂਦਾ ਹੈ। ਕੱਟ ਕੇ ਇਹ ਆਵਾਜ਼ ਦੇਣ ਲੱਗ ਜਾਂਦਾ, ਟਕ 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 ਐਂ ਧੜਕਣਾ ਸ਼ੁਰੂ ਹੋ ਜਾਂਦਾ। ਅਤੇ ਹੁਣ ਆਪਾਂ ਨਵੇਂ ਹਾਈਡ੍ਰੋਲਿਕ ਲਾਉਂਦੇ ਹਾਂ ਅਤੇ ਆਹ ਪਿੰਨਾਂ ਵੀ ਪਾਵਾਂਗੇ ਅਤੇ ਦਿਖਾਉਂਦਾ ਤੁਹਾਨੂੰ। ਵੀਡੀਓ ਥੋੜ੍ਹੀ ਜਿਹੀ ਲੰਬੀ ਬਣੂ ਕਿਉਂਕਿ ਬੁਲਟ ਮੋਟਰਸਾਈਕਲ ਆ, ਕੰਮ ਇਹਦਾ ਥੋੜ੍ਹਾ ਜਿਹਾ ਟਕਿਆਈ ਨਾਲ ਹੀ ਕਰਨਾ ਪੈਂਦਾ। ਅਤੇ ਇਹ ਪਿੰਨਾਂ ਪਾਉਣ ਦੇ ਨਾਲ ਇੱਕ ਆਹ ਲੱਗੂਗਾ। ਪਿੰਨਾਂ ਨੂੰ ਰੋਕਣ ਵਾਸਤੇ ਇੱਕ ਪਿੰਨ ਇੱਧਰ ਲੱਗੂਗੀ, ਇੱਕ ਪਿੰਨ ਇੱਧਰ ਲੱਗੂਗੀ। ਐਲਗੀ ਨਟ ਲਗਾਵਾਂਗੇ ਇਸ ਨੂੰ ਪਾ ਕੇ। ਇਹ ਪਾਉਂਦੇ ਵੀ ਤੁਹਾਨੂੰ ਦੱਸਦੇ ਵੀ ਕਿਵੇਂ ਪੈਣਗੇ ਅਤੇ ਕਿਵੇਂ ਨਟ ਲੱਗਣਗੇ, ਕਿਵੇਂ ਪਿੰਨਾਂ ਪੈਂਦੀਆਂ ਨੇ। ਅਤੇ ਇਹ ਤਾਂ ਤੁਹਾਨੂੰ ਹੁਣ ਜਾਣਕਾਰੀ ਹੋਈ ਗਈ। ਅਤੇ ਮਿਲਦੇ ਆਪਾਂ ਅੱਗੇ, ਠੀਕ ਹੈ ਜੀ। ਹਾਈਡ੍ਰੋਲਿਕ ਪਾਉਣ ਤੋਂ ਪਹਿਲਾਂ ਆਪਾਂ ਨੇ ਕਰੰਕ ਦਾ ਕਾਂਟਰ ਖਾਂਚਾ ਉੱਪਰ ਕਰ ਲੈਣਾ, ਮਤਲਬ ਕਿ ਆਹ ਰਾੜ ਦਾ ਹਿੱਸਾ ਨਾ ਉੱਪਰ ਲੈ ਜਾਣਾ। ਜਦੋਂ ਆਪਾਂ ਉਰੇ ਲੈ ਗਏ, ਇੱਥੇ ਆਪਣੀ ਆਹ ਗਰਾਰੀ ਦਾ ਹੈ, ਆਹ ਨਿਸ਼ਾਨ ਨੇ ਦੋ ਬਿੰਦੂ ਅਤੇ ਇੱਕ ਬਿੰਦੂ ਇੱਥੇ ਨੇੜੇ ਕਰਕੇ ਕੈਮਰਾ ਦਿਖਾਓ ਜੀ, ਠੀਕ ਹੈ ਜੀ। ਇਹ ਦੋਨੇ ਬਿੰਦੂਆਂ ਦੇ ਨਾਲ ਆਪਾਂ ਨੇ
ਇਹ ਬਿੰਦੂ ਸੈਂਟਰ 'ਚ ਪਾ ਦੇਣੇ ਨੇ। ਇੱਕ ਮਿੰਟ, ਇੱਕ ਦੰਦਾ ਆਪਾਂ ਬੈਕ ਹਟਾ ਕੇ ਪਾਵਾਂਗੇ। ਆਹ ਦੇਖੋ, ਠੀਕ ਹੈ, ਦੋ ਬਿੰਦੂ ਇਹ ਨੇ, ਇੱਕ ਬਿੰਦੂ ਇਹ ਹੈ। ਹੁਣ ਇੱਕ ਬਿੰਦੂ ਆਪਣਾ ਹੱਥ ਸੀਗਾ, ਪੂਰੇ ਮੇਰੀ ਉਂਗਲ ਲਵੇ ਧਿਆਨ ਦੇਵੋ, ਇੱਕ ਬਿੰਦੂ ਆ ਸੀਗਾ। ਇਹ ਡੀਕੰਪਰੈਸਰ ਕੇਮ ਮੂਹਰੇ ਪਊਗੀ ਤੇ ਇੱਕ ਬਿੰਦੂ ਉਰੇ ਪਊਗਾ। ਇਹਦੇ ਨਾਲ ਆਪਾਂ ਨੇ ਕੀ ਕਰਨਾ ਹੈ, ਆਹ ਗਰਾਰੀ ਦਾ ਨਿਸ਼ਾਨ ਆਹ ਬਿੰਦੂ ਹੈ, ਠੀਕ ਹੈ ਜੀ। ਇਹ ਬਿੰਦੂ ਆਪਾਂ ਨੇ ਇਹਨੂੰ ਸਿੱਧਾ ਮਿਲਾ ਦੇਣਾ ਹੈ ਤੇ ਆਹ ਗਰਾਰੀ ਦਾ ਕੋਈ ਚੱਕਰ ਨਹੀਂ, ਇਹ ਜਿੱਥੇ ਮਰਜ਼ੀ ਪੈ ਜਾਵੇ, ਕੋਈ ਇਹਦਾ ਲਿੰਕ ਨਹੀਂ। ਇਹ ਮੁਗਲੈਲ ਪੰਪ ਇਹਨੇ ਤੇਲ ਹੀ ਦੇਣਾ ਘੁੰਮ ਕੇ। ਇਹਦੇ ਨਾਲ ਆਪਾਂ ਨੇ ਸਿਰਫ ਇਹਦਾ ਨਿਸ਼ਾਨ ਆਹ ਨਿਸ਼ਾਨ ਦੇ ਨਾਲ ਮਿਲਾਉਣਾ ਤੇ ਉਹ ਨਿਸ਼ਾਨ ਦੋਨੇ ਇਹਦੇ ਨਾਲ ਮਿਲਾਉਣੇ ਨੇ। ਕਟਰ ਖਾਂਚਾ ਆਪਾਂ ਨੇ ਉੱਪਰ ਰੱਖਣਾ, ਫਿਰ ਆਪਾਂ ਹਾਈਡ੍ਰੋਲਿਕ ਫਿੱਟ ਕਰਾਂਗੇ। ਲਓ ਜੀ, ਨਿਸ਼ਾਨ ਨੂੰ ਨਿਸ਼ਾਨ ਇਹ ਵੀ ਸਿੱਧਾ ਹੋ ਚੁੱਕਿਆ, ਠੀਕ ਹੈ ਜੀ। ਤੇ ਆਹ ਨਿਸ਼ਾਨ ਹੈ ਜਿਹੜਾ, ਨੇੜੇ ਕੈਮਰਾ ਇੱਧਰ ਕਰੋ ਜੀ, ਆਹ ਦੇਖੋ, ਆਹ ਨਿਸ਼ਾਨ ਦੋਨੇ ਨਿਸ਼ਾਨਾਂ ਦੇ ਵਿੱਚ ਬਿਲਕੁਲ ਇੱਥੇ ਹੋਣਾ ਚਾਹੀਦਾ, ਆਹ ਨਿਸ਼ਾਨ ਇੱਥੇ ਹੋਣਾ ਚਾਹੀਦਾ। ਹੁਣ ਆਪਾਂ ਉਰੇ ਇੱਧਰ ਮਾਰੋ ਜੀ ਕੈਮਰਾ, ਹਾਈਡ੍ਰੋਲਿਕ ਪਾ ਦੇਣੇ ਨੇ। ਆਹ ਲਓ ਜੀ, ਪੁਰਾਣੇ ਹਾਈਡ੍ਰੋਲਿਕ ਆਪਾਂ ਨੇ ਆਹ ਸਾਈਡ ਤੇ, ਨਵੇਂ ਹਾਈਡ੍ਰੋਲਿਕ ਆਤੀ ਆਪਣੇ ਕੋਲ। ਤੇ ਨਵੇਂ ਹਾਈਡ੍ਰੋਲਿਕ ਪਾਉਣ ਲੱਗੇ ਕੀ ਕਰਨਾ ਆਪਾਂ ਨੇ, ਜਾਂ ਤਾਂ ਇਸ ਨੂੰ ਇਸ ਲੋਟ ਮੁਗਲੈਲ ਦੇ ਲਓ ਵੀ ਇਹਨਾਂ ਨੂੰ ਐਂ ਬੱਠਲ 'ਚ ਡੋਬ, ਠੀਕ ਹੈ ਜੀ, ਡੁੱਬ ਗਏ, ਸਾਰੇ ਪਾਸੇ ਤੇਲ ਆ ਗਿਆ। ਹੁਣ ਆਪਾਂ ਨੇ ਕੀ ਕਰਨਾ ਹੈ, ਹਾਈਡ੍ਰੋਲਿਕ ਦੀ ਆਹ ਗੋਲੀ ਤੇ ਆਹ ਗੋਲੀ, ਠੀਕ ਹੈ ਜੀ। ਆ ਜਾਓ ਕੈਮਰਾਮੈਨ ਜੀ, ਉੱਧਰਲੇ ਪਾਸੇ ਜੀ, ਆਹ ਗੋਲੀ ਆਪਾਂ ਨੇ ਇੱਧਰ ਐਂ ਪਾ ਦੇਣੀ ਤੇ ਫਿਰ ਆ ਗਈ। ਦੇਖੋ ਜੀ, ਕੀਮਾਂ ਪੈ ਚੁੱਕੀਆਂ ਨੇ, ਟਾਈਮ ਵੀ ਪੈ ਚੁੱਕਿਆ, ਹਾਈਡ੍ਰੋਲਿਕ ਦੋਨੇ ਟਿਕ ਚੁੱਕੇ ਨੇ। ਤੇ ਹੁਣ ਆਪਾਂ ਆਹ ਲਾ ਰਹੇ ਹਾਂਗੇ ਪਿੰਨਾ। ਆ ਜਾਓ ਇੱਧਰ ਦੀ। ਲਓ ਜੀ, ਹੁਣ ਆਪਾਂ ਇਹ ਹਾਈਡ੍ਰੋਲਿਕ ਪਾ ਤੇ ਪਿੰਨਾ ਪਾ ਰਹੇ ਹਾਂ। ਪਿੰਨਾ ਪਾਉਣ ਦੇ ਵਿੱਚ ਇਹਦੇ ਵਿੱਚ ਕੀ ਚੱਕਰ ਹੈ, ਇਹਦੇ ਵਿੱਚ ਐਂ ਚੱਕਰ ਪੈ ਜਾਂਦਾ ਵੀ ਆਪਾਂ ਐਂ ਲਾਈਏ ਇੱਕ ਐਂ ਲਾਈਏ। ਇਹ ਆਪਾਂ ਨੇ ਇਸ ਲੋਟ ਲਾਉਣਾ ਹੈ, ਆਹ ਹਿੱਸਾ ਮੂਰ ਨੂੰ ਰੱਖਣਾ, ਆਹ ਹਿੱਸਾ ਬੈਕ ਰੱਖਣਾ ਹੈ। ਐਲਗੀ ਨਟ ਲਾ ਦੇਣਾ, ਮਤਲਬ ਕਿ ਪਿੰਨਾ ਆਪਣੀਆਂ ਨਾ ਨਿਕਲਣ। ਵੀ ਇੱਕ ਪਿੰਨ ਆਪਣੀ ਇੱਧਰ ਲੱਗ ਗਈ, ਇੱਕ ਪਿੰਨ ਉੱਧਰ ਲੱਗ ਗਈ, ਇਹ ਉਹਨੂੰ ਰੋਕ ਕੇ ਰੱਖੇ। ਤੇ ਆਹ ਹਿੱਸਾ ਆਪਾਂ ਨੇ ਨੀਚੇ ਨੂੰ ਰੱਖਣਾ, ਮੂਰ ਨੂੰ ਅਗਲੇ ਟਾਇਰ ਰੱਖਣੀ। ਤੇ ਪਿੰਨਾ ਪਾਉਂਦੇ ਹਾਂ। ਪਿੰਨਾ ਪਾਉਣ ਵਾਲਾ ਪਲਾਸ ਆਪਾਂ ਹੁਣ ਨਵਾਂ ਤਿਆਰ ਕੀਤਾ ਹੈ। ਆਹ ਦੇਖੋ, ਇਹ ਪਿੰਨ ਨੂੰ ਇਸ ਲੋਟ ਖੜਦਾ, ਠੀਕ ਹੈ ਜੀ। ਪਿੰਨ ਵਿੱਚ ਪਾ ਦਿੰਦਾ, ਪਹਿਲਾਂ ਆਪਾਂ ਕੱਪੜਾ ਲਗਾਵਾਂਗੇ। ਟਾਈਟ ਹੋ ਗਿਆ ਪੂਰਾ, ਉਹ ਦੇਖ ਨਟ ਲੱਗਿਆ, ਦਿਖਾ ਦੇ, ਪੂਰਾ ਐਨ ਸਿਰਾ ਕਰਤਾ ਕੰਮ। ਐਲਕੀ ਨਟ ਹੋਤੀ ਆ, ਠੀਕ ਹੈ ਜੀ, ਓਕੇ। ਹੁਣ ਪਿੰਨਾਂ ਨਹੀਂ ਬਾਹਰ ਨਿਕਲਣਗੀਆਂ। ਲਓ ਜੀ ਦੋਸਤੋ, ਆਪਾਂ ਨੇ ਪਿਸਟਨ ਫਿੱਟ ਕਰ ਲਿਆ ਤੇ ਕੇਮਾਂ ਪਾ ਲਈਆਂ। ਹਾਈਡ੍ਰੋਲਿਕਸ ਨੂੰ ਪਾਏ ਹੋਏ ਦਿਖਾਤੇ, ਜਿਹਨੂੰ ਆਪਾਂ ਬਾਡੀ ਟਾਈਪਟ ਕਹਿ ਦਿੰਦੇ ਹਾਂ। ਪੁਰਾਣੇ ਮਾਡਲ ਦੇ ਤਾਂ ਆਪਾਂ ਬਾਡੀ ਟਾਈਪਟ ਕਹਿੰਦੇ ਤੀ, ਸਿੱਧੇ ਗੇਅਰਾਂ ਵਾਲੇ ਨੂੰ ਆਪਾਂ ਹਾਈਡ੍ਰੋਲਿਕ ਕਹਿੰਦੇ ਹਾਂ। ਤੇ ਲੌਕ ਆਪਾਂ ਪਿਸਟਨ ਦੇ ਪਾ ਲਏ। ਸਟੱਡ ਆਪਾਂ ਖੋਲ੍ਹ ਕੇ ਨਾ ਸੌਖਾ ਪੈ ਜਾਂਦਾ, ਥੱਲੋਂ ਜਿਹੜਾ ਐਲਕੀ ਨਟ ਹੈ ਉਹ ਸੌਖਾ ਵੀ ਲੱਗ ਜਾਂਦਾ ਹੈਗਾ। ਤੇ ਰਿੰਗ ਪਿਸਟਨ ਪਾਉਂਦੇ ਨੇ ਸਲੀਵ ਦੇ ਵਿੱਚ, ਮਤਲਬ ਕਿ ਸੌਖੇ ਪੈ ਜਾਂਦੇ ਨੇ। ਉਹ ਸਲੀਵ ਪਾ ਲਈ ਆਪਾਂ, ਸਟੱਡ ਬਾਅਦ ਦੇ ਵਿੱਚ ਲਾਵਾਂਗੇ। ਤੇ ਰਿੰਗਾਂ ਨੂੰ ਤੇ ਪਿੰਨ ਨੂੰ ਤਾਂ ਆਪਾਂ ਮਗਲੈਲ ਲਾ ਕੇ ਜ਼ਰੂਰੀ ਪਾਉਣਾ ਹੈ। ਕ੍ਰੈਂਕ ਦੇ ਰਾਡ ਨੂੰ ਤੇ ਆ ਪਿਸਟਨ ਦੇ ਪਿੰਨ ਨੂੰ ਵੀ ਸੁੱਕੀ ਨਹੀਂ ਪਾਉਣੀ ਹੈਗੀ। ਲੌਕ ਉੱਧਰਲਾ ਵੀ ਲਗਾ ਦਿੱਤਾ, ਇੱਧਰਲਾ ਵੀ ਲਗਾ ਦਿੱਤਾ। ਰਿੰਗਾਂ ਦੇ ਹਿੱਸੇ, ਇੱਕ ਰਿੰਗ ਦਾ ਮੂੰਹ ਆਪਾਂ ਨੇ ਇੱਧਰ ਰੱਖਣਾ ਹੈ ਤੇ ਇੱਕ ਦਾ ਉੱਧਰ ਰੱਖਣਾ ਹੈ। ਥੱਲੇ ਵਾਲੀ ਝਿਰੀ 'ਚ 3 ਰਿੰਗ ਹੁੰਦੇ ਨੇ, ਉੱਪਰਲੀ ਝਿਰੀ 'ਚ ਇਕੱਲਾ ਰਿੰਗ ਹੁੰਦਾ ਹੈ, ਠੀਕ ਹੈ ਜੀ। ਤੇ ਇਹ ਰਿੰਗਾਂ ਨੂੰ ਆਪਾਂ ਨੇ ਆਇਲ ਕਿਹੜਾ ਲਾਉਣਾ ਹੈਗਾ ਵੀ ਜਿਹਨੂੰ ਇਹਨੂੰ ਐਂ ਵਾਰੀ ਵੱਧ ਮਿਲੇ, ਸੀਜ ਨਾ ਹੋਵੇ ਪਿਸਟਨ, ਜਿਵੇਂ ਕਹਿ ਦਈਏ ਮਤਲਬ ਕਿ ਘਰੇ ਕੱਚੀ ਘਾਣੀ ਦਾ ਤੇਲ, ਸਰੋਂ ਦਾ ਤੇਲ, ਰਿੰਗਾਂ ਨੂੰ ਉਹ ਲਾਓ। ਤੁਹਾਡਾ ਮੋਟਰਸਾਈਕਲ ਕਦੇ ਵੀ ਸੀਜ ਨਹੀਂ ਹੋਊਗਾ, ਨਾ ਮਗਲੈਲ ਖਾਵੇ, ਬਿਲਕੁਲ ਸਹੀ ਲੱਗੂਗਾ। ਚਾਹੇ ਤੁਹਾਡਾ ਮੋਟਰਸਾਈਕਲ ਛੋਟਾ ਚਾਹੇ ਵੱਡਾ, ਪੈਟਰੋਲ ਦੇ ਇੰਜਣ ਨੂੰ ਸਰੋਂ ਦਾ ਕੱਚੀ ਘਾਣੀ ਦਾ ਤੇਲ ਲਾ ਕੇ ਹੀ ਰਿੰਗ ਫਿੱਟ ਕਰੋ। ਉਹ ਜੀ ਪਿਸਟਨ ਫਿੱਟ ਹੋ ਗਿਆ ਤੇ ਹੁਣ ਆਪਾਂ ਬਾਲ ਫਿੱਟ ਕਰਦੇ ਹਾਂ। ਬਾਲਾਂ 'ਚ ਆਪਾਂ ਨੇ 2 ਸੀਲਾਂ ਵੀ ਪਾ ਲੈਣੀਆਂ ਨੇ।
ਤੇ ਇਸ ਕੰਪਨੀ ਦੀ ਪਾਉਣੀਆਂ ਨੇ ਆਪਾਂ ਨੇ ਓਰੀਜਨਲ ਸੀਲਾਂ। ठीक है जी, 2 कटर बाल कप ते सील, यही सिस्टम इधर है। तो हैड साफ है, शीटां शूटां दी लगवाइया हुई ने। बालों नूं मुगलैल दे के ही आपां ने फिट करना। तो मुगलैल कुप्पी दो जी कित्थे आ पई है तुहाडे कोल। लो जी बालों दी सीलां ला लईआं अपने, किधर ला गई कुधर ला गई, जिवें इधर वाश लगी हुई है आई वाश लग के इधर पऊगी। ठीक है जी। तो बाल नूं आपां ने इस रूट मुगलैल ला लेना, जिवें इहनूं मुगलैल लाया आ उहरे भी ला लेना, इधर भी ला लेना। तो फिर आपां ने वाशर निकल गई थी। ठीक है जी, बाल दोने पै गए, सीलां लग गई। हुण आपां इहदे विच पावांगे स्प्रिंग। स्प्रिंग ला के आपां ने पाउणा कप, कप ला के पाने ने अपने कटरां। कटरां दोने लग गई, ये माड़ा मुगलैल ला लेना कटरां, नहीं ये आवाज़ देने लग जानी है। चलो हुण हैड फिट करके फिर मिलते हैं तुहानूं। लो जी कटरां फिट हो गई, दोने बाल फिट हो गए। हुण आपां हैड धरन लगे गैस कट पा के। लो जी आ स्लीव जैन दी तां आपां ने फिट करता, गैस कट भी आपां ने इसे कंपनी दी पाउणा ओरिजिनल गैस कट। रेट देखो इन्ना 400 रुपये। लो जी रॉकर भी आपां ने ना इस लोट मुगलैल दे की फिट करने नेगे, सुक्के नहीं फिट करने। तो बालों के विच भी तेल पा लेना उत्ते कुप्पी नाल। ते इधर सलाई वड्डी हुंदी है, इधर सलाई छोटी हुंदी हैगी। ठीक है जी। तो आ देखो मुगलैल देता, बालों भी दिता, विच कुप्पी नाल मारता, इधर भी मारता, उरे भी तेल दे लिया, आ रोकर भी दे लिया। तो हुण आपां इधरला रोकर धरन लगे हैं। ठीक है जी। तो उरे भी आपां मुगलैल लावांगे, मुगलैल जरूरी है। तो आ सलाइयां ते भी डोल देना विच, हाईड्रोलिकां दे वग जूगा। लो जी दोस्तों गड्डी हो गई तैयार। आपां लगे स्टार्ट करन, ते नाले तुहानूं साउंड दिखाउने आ किवें हैगी। ते लगे स्टार्ट करन, कल्ली सलांसर जो आवाज़ आऊगी। गड्डी ऐन सिरा करती ओके।